ਕਦੇ ਅੱਖ ਖੋਲ ਕੇ ਚੈੱਕ ਮਾਰੀ ਹੈ? ਟਰਾਈ ਕਰਕੇ ਦੇਖਿਓ, ਚੈੱਕ ਨਹੀਂ ਵੱਜੇਗੀ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਿਓ, ਤੁਹਾਡਾ ਦਿਮਾਗ ਆਟੋਮੈਟਿਕਲੀ ਤੁਹਾਡੀਆਂ ਅੱਖਾਂ ਨੂੰ ਬੰਦ ਕਰ ਦੇਵੇਗਾ ਜਦੋਂ ਤੁਸੀਂ ਚੈੱਕ ਮਾਰ ਲੱਗੋਗੇ। ਦਿਮਾਗ ਅਜਿਹਾ ਇਸ ਲਈ ਕਰਦਾ ਹੈ ਤਾਂ ਕਿ ਤੁਹਾਡੀਆਂ ਅੱਖਾਂ ਸੇਫ ਰਹਿਣ, ਪ੍ਰੋਟੈਕਟ ਰਹਿਣ। ਕਿਉਂਕਿ ਜਦੋਂ ਇਨਸਾਨ ਚੈੱਕ ਮਾਰਦਾ ਹੈ ਤਾਂ ਸਾਡੇ ਸਰੀਰ ਦੇ ਵਿੱਚੋਂ ਹਵਾ 100 ਮੀਲ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਬਾਹਰ ਆਉਂਦੀ ਹੈ। 100 ਮੀਲ, ਨਾ ਕਿ ਕਿਲੋਮੀਟਰ, 100 ਮੀਲ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ। ਕਈ ਲੋਕ ਤਾਂ ਇਹ ਗੱਲ ਬੋਲਦੇ ਨੇ ਕਿ ਅੱਖਾਂ ਖੋਲ ਕੇ ਜੇਕਰ ਚੈੱਕ ਮਾਰ ਦਈਏ ਤਾਂ ਅੱਖਾਂ ਹੀ ਬਾਹਰ ਡਿੱਗ ਪੈਣਗੀਆਂ, ਪਰ ਇਦਾਂ ਕੁਝ ਨਹੀਂ ਹੁੰਦਾ। ਪਰ ਸਾਡਾ ਦਿਮਾਗ ਬੋਡੀ ਨੂੰ ਦੱਸਦਾ ਹੈ ਅੱਖ ਖੁੱਲੀ ਰਹੇਗੀ ਚੈੱਕ ਮਾਰਨ ਦੇ ਟਾਈਮ ਤਾਂ ਕੁਛ ਨਾ ਕੁਛ ਤਾਂ ਬੁਰਾ ਜ਼ਰੂਰ ਹੋਏਗਾ। ਇਹੀ ਕਾਰਨ ਕਰਕੇ ਦਿਮਾਗ ਅੱਖਾਂ ਨੂੰ ਬੰਦ ਕਰ ਦਿੰਦਾ ਹੈ। ਬ੍ਰੇਨ ਤੁਹਾਡੀ ਬੋਡੀ ਦਾ ਬੋਡੀਗਾਰਡ ਹੈ, ਜਿਹੜਾ ਤੁਹਾਡੇ ਹੱਕ ਦੇ ਡਿਸੀਜਨ ਤੁਹਾਡੇ ਤੋਂ ਬਿਨਾਂ ਪੁੱਛੇ ਲੈ ਲੈਂਦਾ ਹੈ।